ਮੇਰਾ ਨਾਮ ਸ਼ੇਵਕ ਸਿੰਘ ਹੈ ਜੀ, ਪੱਤੂਜਰਾ ਸਿੰਘ ਦੇ ਰਹਿਣ ਵਾਲੇ ਹਾਂ। ਸਾਡੇ ਬੱਚੇ ਨੂੰ ਸਾਹ ਦੀ ਪ੍ਰੋਬਲਮ ਸੀਗੀ ਜੀ, ਸਾਹ ਨਹੀਂ ਆਉਂਦਾ ਪਿਆ ਸੀਗਾ, ਖਾਂਸੀ ਜ਼ੁਕਾਮ ਛਾਤੀ ਜਾਮ ਸੀਗੀ। ਅਸੀਂ ਗੋਇਲ ਹਸਪੀਟਲ ਚ ਆਏ, ਅਸੀਂ ਪ੍ਰਿਆ ਮੈਡਮ ਨੂੰ ਮਿਲੇ ਸੀਗੇ ਜੀ। ਬਹੁਤ ਵਧੀਆ ਉਹਨੇ ਸਾਡੇ ਬੱਚੇ ਦਾ ਇਲਾਜ ਕੀਤਾ ਜੀ। ਇਹਨਾਂ ਦੇ ਸਟਾਫ ਨੇ ਸਾਡੇ ਬੱਚੇ ਦੀ ਦੇਖਭਾਲ ਬਹੁਤ ਵਧੀਆ ਕੀਤੀ ਹੈ ਜੀ। ਅਸੀਂ ਪ੍ਰਿਆ ਮੈਡਮ ਦਾ ਤੇ ਸਟਾਫ ਦਾ ਧੰਨਵਾਦ ਕਰਦੇ ਜੀ। ਸਾਡਾ ਬੱਚਾ ਬਿਲਕੁਲ ਵਧੀਆ ਠੀਕ ਹੈ ਜੀ।